निकल के सामने आ, तेरिया सोचा दे मुझे मैं पागल हो गया। दिल दिया गल्ला करांगे नाल नाल बैके अख नाल अख नू मिला के। दिल दिया सत श्रीकाल प्यारे दोस्तों, किदा हाल चाल है तुहाडे? उम्मीद है कि तुम लोग बिल्कुल ठीक हो गए। अज्ज दी वीडियो पंजाबी च है। अज्ज मैं वाला मेकअप लुक करना तुहानू सिखाना है एंड उम्मीद करदी हां तुहानू पंजाबी वीडियो चंगी लगेगी। अगर तुम मेरे चैनल पर पहली बार आए हैं तो मेरे चैनल में सबसक्राइब करना बिल्कुल ना भुल्यो। अगर तुहानू वीडियो चंगी लगेगी कोई प्रेशर नहीं है, सबसक्राइब करोगे अगर तुहाडा दिल करदा है, तो बैल नूं भी क्लिक कर लियो ताकि तुहानू नोटिफिकेशन मिल जाए जदों भी मैं नवीं वीडियो अपलोड करा, क्योंकि अदरवाइज़ फिर मैं तुहाडे सबसक्रिप्शन बॉक्स से भी गुम जाना है। बैल नूं क्लिक करना बहुत जरूरी है। तो या ये प्यारी जी लुक किदा क्रिएट कर सकते हैं, अगर तुम इंट्रस्टड आ जानने लिए प्लीज़ इस वीडियो नूं देखते रहो। मैनू लगता है कि वीडियो बहुत ज़्यादा लंबी हो जाऊगी, तो असीं गल्लां बातां घट करते हुए वीडियो ना जारी रखते हैं। हाँ जी प्यारे दोस्तों, सब तो पहला स्टैप आ सनस्क्रीन लगाने का। जो मैं मेरा स्किन केयर सवेरे सवेरे करती हाँ, मैं ऑलरेडी सनस्क्रीन लगा लेनी हूँ, पर सनस्क्रीन दो बार हर दो घंटे बाद रीअप्लाई करना चाहिए। सो मेकअप तो पहला एक बार ये कर लें। कभी भी कोई स्प्रे प्रोडक्ट डायरेक्ट तुम अपने स्प्रे फेस से करने की जरूरत नहीं है, तुम हाथ से लो तो उस बाद डैब डैब कर लो अपने फेस। मिसकार्स वाले एरिए तो लगाना बहुत ज़्यादा जरूरी है, क्योंकि अगर तुम सनस्क्रीन नहीं लगाते सो जिन्ने भी तुम अपनी स्किन केयर कर रहे हो स्कार्स लिए वह सारा सन रेजेस डैमेज कर दें। सो बहुत ज़्यादा जरूरी है। जिमें कि तुम क्लीयरली देख सकते हैं कि मेरे चेहरे पर बहुत ज़्यादा स्कार्स आ। सो असी अज जो भी रूटीन करना है इन्हों मद्देनज़र रखते हुए करना है। प्राइमर तुम अपने स्किन के हिसाब लगाओ जी भी स्किन के कंसर्नस आ। मेरी स्किन ऑयली आ, मेरे स्किन के कंसर्नस आ कि जो मेरे पोर्स आ बहुत ज़्यादा व्डे दिखते हैं, जो कि सानू बिल्कुल नहीं चाहिए, क्योंकि जो पोर्स व्डे दिखन तो मेकअप लगा लो होर भी ज़्यादा इनहेंस हो जाते हैं, जो सानू अज बिल्कुल नहीं चाहिए। सो मैं इदा का प्राइमर यूज़ करती हूँ जो मेरे पोर्स नो फिल कर दे। सो अफोर्डेबल वीडियो आए तो आप यूज करांगे नेक्स्ट दा नो फिल्टर प्राइमर। ये जरा प्राइमर आ की करता है कि तुहाडे पोर्स नो फिल कर देता है। हुण असीं इहनूं अपने हैंड ते लांगे ठीक ठाक अमाउंट, जिहड़े वी तुहानूं प्रॉब्लम वाला एरिया उत्थे लगा लो। इस प्राइमर की एक खास गल आ कि ये ना थोड़ा टिंटड आ, लाइक इहदे च थोड़ा कलर आ, तो इहनूं कल्ले नूं ही लगा के मेरे फेस दे विच थोड़ी जी कवरेज आ जाती है। लाइक अगर एवरीडे रूटीन च तुहानूं मेकअप पहन वधिया नहीं लगता लगाना, तुसीं इदां दा अगर प्राइमर भी लगाओ ना तो तुहाडे स्कार्स भी थोड़े हाइड हो जाते हैं, तुहाडे पोर्स भी फिल हो जाते, तो फेस थोड़ा जिहा फ्लॉलैस लगता। इहनां नूं एक्चुअली असीं डबिंग मोशन दे विच ही अप्लाई करांगे ताकि पोर्स नू फिल कर दे और इस एरिया नू कर दे स्मूथ। हाँ यू गाइस कैन सी कि मेरे जिहड़े स्कार्स आ थोड़े जे लुक गया। इसे तरह मैं इस पासे कर लांगी। अजकल मेरी चिन ते भी बहुत सारे स्कार्स जे आ, नोज ते ते साडे सब दे पोर्स हुंदे आ। प्राइमर नू थोड़ा जिहा सैट होण देवांगे तां ते असीं टाइम पास कर लांगे किसी चीज़ के नाल। हुण असीं इह ऑरेंज कंसीलर नू अपने हाथ नाल थोड़ा जिहा ब्लेंड कर लांगे, बहुत ज़्यादा हार्डली नहीं करना तां कि इह चेहरे ते ही रहे। उस तो बाद तुसी फाउंडेशन लगा सकते हैं डायरेक्ट। मैं जरा फाउंडेशन अज यूज़ करने वाली हाँ वह एज परफेक्ट रेडियंट सिरम फाउंडेशन, जिदा शेड आ गोल्डन सन। ये जरा फाउंडेशन है बहुत वधिया एज लोगों लिए या फिर जिन्हों की स्किन बहुत ज़्यादा ड्राई है, क्योंकि ये ना बहुत सारे सिरम्स आ जिदा ना तुहाडा फेस थोड़ा जिहा ग्लोई एंड मज़ेदार दिखता है। सो इनू आप इनफ अमाउंट से सारे फेस से लगा लेना। सब तो पहला मैं कुछ इस तरह लगा लूँगी। इहदा कलर मैच भी मेरे नाल काफ़ी वधिया आ, इदा लगा लेने तुसी हैंड ते लैके ब्रश ना लगा सकते हो। सो असी अराउंड एक वन एंड हाफ पंप लगा लिया अपने चेहरे ते। हुण असी लाँगे एक फ्लैट ब्रश जिहड़ा कि कुछ इस तरह का होवे ते वधिया आ। इह एल्फ दा पाउडर ब्रश आ। इहदे नाल फाउंडेशन लगाना मैनूं बहुत वधिया लगता है, क्योंकि इहदे नाल फिनिश बहुत ज़्यादा चंगी आती है। सो हुण फाउंडेशन लगाउण दा तरीका आ कि डबिंग मोशन च लगावांगे। इह ऑयली स्किन लई भी वधिया, ड्राई स्किन लई भी वधिया, सब लई वधिया। सो असी डबिंग मोशन च सारे फेस ते इहनूं तुसीं देखो कि इस फाउंडेशन च बहुत ज़्यादा ग्लो आ। सो अगर तुहाडी स्किन बहुत ड्राई डीहाइड्रेटड आ, इहदे नाल बहुत ज़्यादा वधिया दिखणी, क्योंकि जिस तरह साडी उम्र वधदी जाती आ उसी तरह साडी स्किन च यू नो हाइड्रेशन की कमी होंदी जाती आ,
ਤੇ ਉਹਦੇ ਲਈ ਫਿਰ ਸਾਨੂੰ ਜ਼ਿਆਦਾ ਸਿਰਮਸ ਦੀ ਜ਼ਰੂਰਤ ਹੁੰਦੀ ਹੈ ਅਤੇ ਇਹ ਫਾਊਂਡੇਸ਼ਨ ਬਹੁਤ ਪਰਫੈਕਟ ਕੰਮ ਕਰਦਾ ਹੈ ਇਹਦੇ ਲਈ। ਸੋ ਫੋਰਹੈਡ 'ਤੇ ਵੀ ਡੈਬਿੰਗ ਮੋਸ਼ਨ 'ਚ ਲਗਾ ਲੈਂਦੇ ਹਾਂ, ਗਰਦਨ 'ਤੇ ਲਗਾਉਣਾ ਵੀ ਬਹੁਤ ਜ਼ਰੂਰੀ ਆ। ਹੁਣ ਤੁਸੀਂ ਕੀ ਕਰਨਾ ਹੈ ਕਿ ਆਪਣਾ ਸਮਾਂ ਲਓ, ਚੰਗੀ ਤਰ੍ਹਾਂ ਇਹਨੂੰ ਬਲੈਂਡ ਕਰੋ, ਇਹ ਚਿਹਰੇ 'ਤੇ ਅਲੱਗ ਜਿਹਾ ਦਿਖਣਾ ਨਹੀਂ ਚਾਹੀਦਾ, ਚੰਗੀ ਤਰ੍ਹਾਂ ਬਲੈਂਡ ਕਰਨਾ। ਉਹਦੇ ਲਈ ਸਿਰਫ ਡੈਬਿੰਗ ਮੋਸ਼ਨ ਹੀ ਯੂਜ਼ ਕਰਾਂਗੇ, ਖਾਣ 'ਤੇ, ਹੇਅਰ ਲਾਈਨ ਦੇ ਕੋਲ, ਹਰ ਪਾਸੇ ਚੰਗੀ ਤਰ੍ਹਾਂ ਬਲੈਂਡ ਹੋਣਾ ਚਾਹੀਦਾ। ਅਗਰ ਤੁਹਾਡੀ ਸਕਿਨ ਬਹੁਤ ਜ਼ਿਆਦਾ ਓਇਲੀ ਹੈ ਤਾਂ ਸ਼ਾਇਦ ਤੁਹਾਨੂੰ ਇਹ ਫਾਊਂਡੇਸ਼ਨ ਬਹੁਤਾ ਵਧੀਆ ਨਹੀਂ ਲੱਗੂਗਾ। ਅਗਰ ਇਸ ਫਾਊਂਡੇਸ਼ਨ 'ਤੇ ਖਾਸ ਰਿਵਿਊ ਤੁਸੀਂ ਜਾਣਨਾ ਚਾਹੁੰਦੇ, ਮੇਰੇ ਸਾਰੇ ਵਿਚਾਰ, ਵੇਅਰ ਟੈਸਟ ਐਂਡ ਐਵਰੀਥਿੰਗ, ਉਹ ਮੇਰੇ ਵੀਡੀਓ ਚੈਨਲ 'ਤੇ ਹੈਗੀ ਹੈ, ਉਹਨੂੰ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਛੱਡ ਦਾਂਗੀ। ਚੰਗਾ ਦੋਸਤੋ, ਕਾਫੀ ਜ਼ਿਆਦਾ ਬਲੈਂਡਿੰਗ ਦਾ ਸਮਾਂ ਲਾ ਲਿਆ ਸੀ, ਹੁਣ ਆਪਾਂ ਆਪਣੇ ਚਿਹਰੇ ਨੂੰ ਕਰਾਂਗੇ ਹਾਈਲਾਈਟ। ਹਾਈਲਾਈਟ ਕਰਨ ਲਈ ਮੈਂ ਫਿਟ ਮੀ ਦਾ ਕੰਸੀਲਰ ਯੂਜ਼ ਕਰਾਂਗੀ, ਸ਼ੇਡ ਦਾ ਨਾਮ ਹੈ ਲਾਈਟ। ਇਹਨੂੰ ਅਸੀਂ ਬੇਸਿਕਲੀ ਆਪਣੀ ਆਈਜ਼ ਦੇ ਨੀਚੇ ਲਗਾਵਾਂਗੇ ਕਿ ਇਹ ਵਾਲਾ ਏਰੀਆ ਹਾਈਲਾਈਟ ਹੋ ਜਾਏ, ਨੱਕ 'ਤੇ, ਫੋਰਹੈਡ 'ਤੇ। ਸੋ ਇਹਨੂੰ ਵੀ ਅਸੀਂ ਹੌਲੀ ਹੌਲੀ ਬਲੈਂਡ ਕਰ ਲਾਂਗੇ ਟੈਪਿੰਗ ਮੋਸ਼ਨ 'ਚ ਹੀ। ਸੋ ਅਗਲਾ ਕੰਮ ਕਰਨਾ ਹੈ ਅਸੀਂ ਆਪਣੇ ਫੇਸ ਨੂੰ ਥੋੜ੍ਹੀ ਜਿਹੀ ਸ਼ੇਪ ਦੇਈਏ, ਕਿਉਂਕਿ ਸਾਡਾ ਫੇਸ ਨਾ ਜਿਹੜਾ ਸਾਰਾ ਇੱਕੋ ਜਿਹਾ ਲੱਗਣਾ ਸ਼ੁਰੂ ਹੋ ਗਿਆ, ਲਾਈਕ ਕੋਈ ਸ਼ੇਪ ਨਹੀਂ ਆ। ਸੋ ਮੈਂ ਯੂਜ਼ ਕਰਾਂਗੀ ਇੱਕ ਡਾਰਕ ਪਾਊਡਰ ਜਿਹੜਾ ਕਿ ਐਕਚੁਲੀ ਬਰਾਊਨਜ਼ਰ ਆ, ਇਹ ਹੈਗਾ ਆ ਮੇਬਲਿਨ ਦਾ ਸਿਟੀ ਬਰਾਊਨਜ਼ਰ। ਇਹਦੀ ਫੋਟੋ ਮੈਂ ਦਿਖਾ ਦਿੰਦੀ ਹਾਂ ਤੁਹਾਨੂੰ, ਇੱਦਾਂ ਦਾ ਦਿਖਦਾ ਆ। ਇੱਕ ਐਂਗਲ ਬਰੱਸ਼ ਲੈ ਰਹੀ ਹਾਂ, ਇਹਦੇ 'ਤੇ ਅਮਾਊਂਟ ਲਾਂਗੀ ਚੰਗੀ, ਐਕਸੈਸ ਨੂੰ ਉਤਾਰ ਦਿਆ ਜਾਏਗਾ। ਸੋ ਇਹਦੇ ਨਾਲ ਮੈਂ ਮੇਰੇ ਪੁਆਇੰਟਸ ਨੂੰ ਡਾਰਕ ਕਰਾਂਗੀ ਥੋੜ੍ਹਾ, ਲਾਈਕ ਇੱਕ ਤਾਂ ਚਿਕ ਬੋਨਸ ਨੂੰ, ਇੱਕ ਆ ਚਿੰਨ ਦੇ ਥੱਲੇ, ਤਾਂ ਕਿ ਜਿਹੜੀ ਚਮੜੀ ਹੈ ਥੋੜ੍ਹੀ ਛੁੱਪ ਜੇ, ਬਿਲਕੁਲ ਨੀਚੇ ਨਹੀਂ, ਥੋੜ੍ਹਾ ਅਸੀਂ ਇਸ ਜਗ੍ਹਾ ਤੋਂ ਇੱਧਰ ਨੂੰ ਲੈ ਕੇ ਆਵਾਂਗੇ। ਇਸੇ ਤਰ੍ਹਾਂ ਇਸ ਤਰ੍ਹਾਂ ਹੇਅਰ ਲਾਈਨ ਕੋ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਫਿਰ ਨਾ ਉਹ ਬਹੁਤ ਜ਼ਿਆਦਾ ਅਜੀਬ ਦਿਖਦੀ ਹੈ ਨਹੀਂ ਤਾਂ। ਅਤੇ ਨੱਕ ਨੂੰ ਕਰਨ ਲਈ ਨਾ ਮੈਂ ਥੋੜ੍ਹਾ ਛੋਟਾ ਬਰੱਸ਼ ਯੂਜ਼ ਕਰਾਂਗੀ। ਵੈਸੇ ਇਸ ਕੰਮ ਲਈ ਤੁਸੀਂ ਕਰੀਮ ਪ੍ਰੋਡਕਟਸ ਵੀ ਯੂਜ਼ ਕਰ ਸਕਦੇ ਆ, ਪਰ ਮੈਂ ਕਰਦੀ ਹਾਂ ਪਾਊਡਰੀ, ਕਿਉਂਕਿ ਇਹਨਾਂ ਮੈਨੂੰ ਲੱਗਦਾ ਕਿ ਜ਼ਿਆਦਾ ਆਸਾਨ ਆ ਐਂਡ ਗਲਤੀਆਂ ਘੱਟ ਹੁੰਦੀਆਂ। ਦੂਜੀ ਗੱਲ ਆ ਕਿ ਤੁਹਾਡਾ ਫੇਸ 'ਤੇ ਤੁਸੀਂ ਪ੍ਰੋਡਕਟ ਘੱਟ ਯੂਜ਼ ਕਰਦੇ ਆ, ਲਾਈਕ ਕਰੀਮ ਪ੍ਰੋਡਕਟ, ਨਹੀਂ ਤਾਂ ਫਿਰ ਨਾ ਫੇਸ ਬਹੁਤ ਕੇਕੀ ਜਿਹਾ ਲੱਗਣਾ ਸ਼ੁਰੂ ਹੋ ਜਾਂਦਾ। ਹੁਣ ਮੇਰੇ ਫੇਸ ਨੂੰ ਸੈੱਟ ਕਰਨ ਲਈ, ਤਾਂ ਕਿ ਜਿਹੜਾ ਇਹ ਫਾਊਂਡੇਸ਼ਨ ਆਇਆ, ਜਿਹੜੇ ਵੀ ਕਰੀਮ ਪ੍ਰੋਡਕਟਸ ਮੈਂ ਲਗਾਏ ਆ ਉਹ ਸੈਟਲ ਹੋ ਜਾਣ ਆਪਣੀ ਜਗ੍ਹਾ 'ਤੇ, ਉਹਦੇ ਲਈ ਮੈਂ ਯੂਜ਼ ਕਰਾਂਗੀ ਪਾਊਡਰ, ਉਹ ਹੈਗਾ ਨਿਕਸ ਦਾ ਨੋ ਫਿਲਟਰ ਪਾਊਡਰ, ਫਲੈਟ ਜਾਂ ਬਿਗ ਬਰੱਸ਼ ਹੈ, ਇਹਦੇ ਨਾਲ ਮੈਂ ਫੇਸ ਨੂੰ ਸੈੱਟ ਕਰ ਲੈਣਾ। ਅਗਰ ਤੁਸੀਂ ਆਪਣੇ ਫੇਸ 'ਤੇ ਕਰੀਮ ਲਾਈਕ ਪਾਊਡਰ ਪ੍ਰੋਡਕਟ ਲਗਾਇਆ, ਫਿਰ ਨਾ ਯੂਜ਼ ਕਰੋ, ਉਸ ਤਰ੍ਹਾਂ ਫੇਸ ਕੀਪ ਕਰ ਸਕਦੇ। ਪਰ ਜੇ ਕਰੀਮ ਆ, ਲਿਕੁਡ ਆ ਜਾਂ ਕੁਛ ਵੀ ਕਰੀਮੀ ਟੈਕਸਚਰ ਦਾ ਆ, ਤਾਂ ਉਹਦੇ ਲਈ ਤੁਹਾਨੂੰ ਸੈੱਟ ਕਰਨਾ ਬਹੁਤ ਜਨਰਸਲੀ। ਇਹਨੂੰ ਮੈਂ ਆਪਣੇ ਹੈਂਡਸ 'ਤੇ ਲਾਂਗੀ ਅਤੇ ਉਸ ਸਾਰੇ ਏਰੀਆ 'ਚ ਲਗਾ ਦਾਂਗੇ ਜਿੱਥੇ ਕਰੀਮ ਪ੍ਰੋਡਕਟ ਲਗਾਇਆ ਗਿਆ, ਲਾਈਕ ਇੱਥੇ ਮੈਂ ਡਾਰਕ ਪਾਊਡਰ ਲਗਾਇਆ ਅਤੇ ਸੈੱਟ ਹੋ ਗਿਆ, ਇੱਥੇ ਲਗਾਉਣ ਦੀ ਲੋੜ ਨਹੀਂ ਚਿਕਸ 'ਤੇ। ਇਹ ਪਾਊਡਰ ਮੈਨੂੰ ਬਹੁਤ ਵਧੀਆ ਲੱਗਦਾ ਕਿਉਂਕਿ ਮੇਰੇ ਸਕਾਰਸ ਨੂੰ ਥੋੜ੍ਹੀ ਜਿਹੀ ਕਵਰੇਜ ਦੇ ਦਿੰਦਾ ਹੈ। ਦੂਜੀ ਗੱਲ ਇਹ ਕਰਦਾ ਹੈ ਕਿ ਇਹ ਬਹੁਤ ਜ਼ਿਆਦਾ ਬਲਰ ਫਿਨਿਸ਼ ਦਿੰਦਾ ਹੈ, ਜਿੱਦਾਂ ਇਹਦਾ ਨਾਮ ਆ ਨੋ ਫਿਲਟਰ। ਸੋ ਕਾਫੀ ਜ਼ਿਆਦਾ ਫਿਲਟਰ ਵਰਗਾ ਕੰਮ ਕਰਦਾ ਹੈ। ਸੋ ਮੈਨੂੰ ਕਾਫੀ ਜ਼ਿਆਦਾ ਚੰਗਾ ਲੱਗਦਾ ਜਿਹੜਾ ਮੇਰਾ ਸ਼ੇਡ ਆ ਮੀਡੀਅਮ ਓਲਿਵਾ। ਤੁਸੀਂ ਦੇਖ ਸਕਦੇ ਹੋ ਕਿ ਮੈਂ ਪਾਊਡਰ ਨੂੰ ਲਗਾਉਣ ਲਈ ਵੀ ਨਾ ਡੈਬਿੰਗ ਮੋਸ਼ਨ ਹੀ ਯੂਜ਼ ਕਰਦੀ ਪਈ ਹਾਂ, ਤਾਂ ਕਿ ਫਾਊਂਡੇਸ਼ਨ ਆਪਣੀ ਜਗ੍ਹਾ ਤੋਂ ਹਿੱਲੇ ਨਾ। ਅਗਰ ਮੈਂ ਰਬ ਕਰਾਂਗੀ ਤਾਂ ਜਿਹੜਾ ਤੁਸੀਂ ਫਾਊਂਡੇਸ਼ਨ ਜਾਂ ਕੰਸੀਲਰ ਯੂਜ਼ ਕੀਤਾ ਹੈ ਉਹ ਹਿੱਲ ਜਾਏਗਾ। ਸੋ ਅਗਲਾ ਸਟੈਪ ਆ ਆਈਬ੍ਰੋਜ਼। ਆਈਬ੍ਰੋਜ਼ ਨੂੰ ਫਿਲ ਕਰਨ ਤੋਂ ਪਹਿਲਾਂ ਮੈਂ ਬ੍ਰਸ਼ ਕਰ ਲੈਂਦੀ ਹਾਂ ਕਿ ਜਿਹੜਾ ਮੈਂ ਫੇਸ ਪ੍ਰੋਡਕਟ ਲਗਾਇਆ ਉਹ ਮੇਰੇ ਆਈਬ੍ਰੋਜ਼ 'ਚ ਫਿਲ ਹੋ ਜਾਂਦੇ ਆ, ਹਰੇਕ ਦੇ ਹੋ ਜਾਂਦੇ ਆ। ਸੋ ਇਹਦੇ ਨਾਲ ਉਹ ਬ੍ਰਸ਼ ਆਊਟ ਹੋ ਜਾਂਦੇ ਆ। ਅਤੇ ਸੋ ਇਹਨਾਂ ਨੂੰ ਫਿਲ ਕਰਨ ਲਈ ਮੈਂ ਯੂਜ਼ ਕਰਾਂਗੀ ਐਂਗਲ ਬ੍ਰਸ਼ ਅਤੇ ਪਾਊਡਰ। ਇਹ ਹੈਗਾ ਆ ਬਿਊਟੀਫੁਲ ਲੋਰੀਅਲ ਦਾ ਆਈਬ੍ਰੋ ਜੈਲ, ਔਰ ਇਹਦੇ ਸ਼ੇਡ ਦਾ ਨਾਮ ਆ ਡੀਪ ਬਰੂਨੇਟ। ਐਂਗਲ ਬ੍ਰਸ਼ 'ਤੇ ਲੈ ਕੇ ਬਹੁਤ ਲਾਈਟਲੀ ਮੇਰੇ ਆਈਬ੍ਰੋਜ਼ ਨੂੰ ਅਸੀਂ ਫਿਲ ਕਰ ਲੈਣਾ। ਜਿੱਦਾਂ ਵੀ ਤੁਹਾਡੇ ਆਈਬ੍ਰੋਜ਼ ਦੀ ਸ਼ੇਪ ਨੈਚੁਰਲ ਆ ਉਹਦੇ ਨਾਲ ਹੀ ਪਲੇ ਕਰੋ, ਆਪਣੀ ਮਨ ਘੜਤ ਸ਼ੇਪ ਬਣਾਉਣ ਦੀ ਜ਼ਰੂਰਤ ਨਹੀਂ ਆ, ਕਿਉਂਕਿ ਫਿਰ ਬਹੁਤ ਫੇਕ ਲੱਗ ਗਿਆ। ਸੋ ਮੈਂ ਇੱਥੇ ਲਾਈਨ ਕ੍ਰੀਏਟ ਕਰਕੇ ਇੱਥੇ ਥੋੜ੍ਹੇ ਜਿਹੇ ਬਾਲਾਂ ਵਰਗਾ ਕਰ ਦਾਂਗੀ ਬ੍ਰਸ਼ ਨੂੰ, ਕਿੱਦਾਂ ਲੱਗੇ ਕਿ ਇਸ ਜਗ੍ਹਾ 'ਚ ਬਾਲ ਆ, ਕਿਉਂਕਿ ਮੇਰੇ ਇੱਥੇ ਬਾਲ ਹੈਗੇ ਆ ਪਰ ਬਹੁਤ ਲਾਈਟ ਆ, ਸੋ ਥੋੜ੍ਹਾ ਜਿਹਾ ਨਾ ਮਿਮਿਕ ਕਰ ਦਿੰਦਾ ਆ। ਸੋ ਅਗਰ ਤੁਹਾਡੇ ਆਈਬ੍ਰੋਜ਼ ਬਹੁਤ ਜ਼ਿਆਦਾ ਥਿੱਕ ਆ ਤਾਂ ਤੁਹਾਨੂੰ ਇੰਨਾ ਕੀ ਕਰਨ ਦੀ ਲੋੜ ਆ, ਤੁਹਾਨੂੰ ਅਲੱਗ ਤੋਂ ਆਈਬ੍ਰੋ ਪੈਨਸਲਸ ਯੂਜ਼ ਕਰਨ ਦੀ ਲੋੜ ਨਹੀਂ ਆ। ਤੁਸੀਂ ਲਾਈਟਲੀ ਜੈੱਲ ਲਓ, ਉਹਨਾਂ ਨੂੰ ਫਿਲ ਕਰ ਦਿਉ, ਜਾਂ ਫਿਰ ਤੁਸੀਂ ਇਕੱਲੇ ਪਾਊਡਰ ਨਾਲ ਫਿਲ ਕਰ ਸਕਦੇ ਕਿ ਪਾਊਡਰ ਯੂਜ਼ ਕਰ ਲਓ। ਅਗਰ ਤੁਸੀਂ ਆਪਣਾ ਆਈ ਮੇਕਅਪ ਆਈਬ੍ਰੋਜ਼ ਨੂੰ ਫਿਲ ਕਰਨ ਤੋਂ ਬਾਅਦ ਕਰੋ ਤਾਂ ਤੁਹਾਨੂੰ ਪਤਾ ਚੱਲ ਜਾਂਦਾ ਹੈ ਕਿ ਕਿੱਦਾਂ ਪਲੇ ਕਰੀਏ, ਕਿਉਂਕਿ ਕਈ ਵਾਰ ਅਸੀਂ ਆਈ ਸ਼ੈਡੋ ਨੂੰ ਬਹੁਤ ਦੂਰ ਤੱਕ ਲਿਆਉਂਦੇ ਹਾਂ ਅਤੇ ਆਈਬ੍ਰੋਜ਼ ਉੱਥੇ ਤੱਕ ਹੁੰਦੇ ਨਹੀਂ ਆ, ਫਿਰ ਬਹੁਤ ਅਜੀਬ ਲੱਗਦਾ। ਸੋ ਪਹਿਲਾਂ ਫਿਲ ਕਰ ਲਓ, ਫਿਰ ਉਸੇ ਤਰ੍ਹਾਂ ਆਈ ਦੀ ਲੁੱਕ ਨੂੰ ਕ੍ਰੀਏਟ ਕਰੋ। ਹੁਣ ਮੈਂ ਆਈਬ੍ਰੋਜ਼ ਨੂੰ ਸੈੱਟ ਕਰ ਲਾਂਗੀ, ਉਹਦੇ ਲਈ ਮੈਂ ਮਸਕਾਰਾ ਯੂਜ਼ ਕਰਦੀ ਹਾਂ ਗ੍ਰੇਟ ਲੈਸ਼ ਮਸਕਾਰਾ ਮੇਬਲਿਨ ਦਾ, ਜਿਹੜਾ ਕਿ ਆਈ ਥਿੰਕ ਇਹਨਾਂ ਦਾ ਪਹਿਲਾ ਮਸਕਾਰਾ ਆ ਜਿਹੜਾ ਉਹਨਾਂ ਨੇ ਸਦੀਆਂ ਸਦੀਆਂ ਪਹਿਲਾਂ। ਇੱਦਾਂ ਹੁਣ ਮੇਰੇ ਆਈਬ੍ਰੋਜ਼ ਹੋ ਗਿਆ ਸੈੱਟ, ਹੁਣ ਮੀਂਹ ਆਵੇ, ਨੇਰੀ ਆਵੇ, ਤੂਫਾਨ ਆਏ, ਇਹ ਇੱਥੋਂ ਨਹੀਂ ਹਿੱਲਣਗੇ, ਇਹ ਇੱਦਾਂ ਹੀ ਰਹਿਣਗੇ। ਸੋ ਯਾਰ ਮੈਨੂੰ ਨਾ ਨੀਂਦ ਆਉਂਦੀ ਪਈ ਆ, ਨਾ ਆਮ ਲੁਕਿੰਗ ਵੀਅਰਡ, ਅਤੇ ਮੈਨੂੰ ਨੀਂਦ ਆ ਗਈ ਆ। ਸੋ ਮੈਂ ਚੱਲੀ ਹਾਂ ਚਾਹ ਪੀਣ ਲਈ। ਚਾਹ ਪੀ ਕੇ ਆ ਕੇ ਅਸੀਂ ਅਗਲਾ ਹਿੱਸਾ ਕਰਦੇ ਹਾਂ ਜਿਹੜਾ ਕਿ ਆਈ ਮੇਕਅਪ ਆ, ਜਿਹੜਾ ਸਭ ਤੋਂ ਜ਼ਿਆਦਾ ਇੰਪੋਰਟੈਂਟ ਆ। ਔਰ ਮੈਂ ਚਾਹੁੰਦੀ ਹਾਂ ਕਿ ਮੇਰੇ 'ਚ ਐਨਰਜੀ ਆਵੇ, ਐਨਰਜੀ ਆਏ
दोस्तों हाँ जी दोस्तों, चाह की ब्रेक तो मैं बाद वापस आ चुकी हूँ। मैंने लगा ही मेरे एनर्जी आ जाऊगी पर नहीं आई। पर हूँ असं की करांगे, एनर्जी नू फेक करांगे क्योंकि एनर्जी आना बहुत ज़्यादा जरूरी है। सो हूँ असी आई मेकअप करते हैं। मैं सोच रही थी कि आई मेकअप कुछ इदा का किया जाए जरा कि खास लाल ड्रैस ले ही नहीं पर होर भी रंगा लिए वधिया होए। सब तो पहला मैं लाँगी फिट मी कंसीलर, जिन्हों वैसे लगाने की बहुत ज़्यादा जरूरत नहीं है क्योंकि जो मैं फाउंडेशन लगाया सी उन्होंने मैं अपनी आईज से भी ब्रश न घुमाता ही, पर फिर भी थोड़ा जहा ला लें। इनू टैपिंग मोशन से ही असी ब्लेंड कर दें। सो अज ना असी कोई काजल वाली लुक क्रिएट कर दें, लाइक काजल वाली, क्योंकि वह मैंने लगता कि सबनों बहुत चंगी लगती है। सूटा ना बहुत वधिया लगती है, इंडियन बाकी आउटफिट्स ना बहुत चंगी लगती, और मैं बहुत ज़्यादा काजल वाली लुक्स क्रिएट भी नहीं करती। सो काजल वाली कर दें। हूँ मैं एक ब्रश लाँगी जोड़ा कि इस किस्म का आ फ्लफी जहा आ, ये तो मैं लाँगी थोड़ा जहा ब्राउनस जिन्ना मैं मेरे फेस को कॉन्टर किया। इनू मैं क्रीज से लगानी पी हाँ थोड़ा थोड़ा हल्का जहा, ताकि जो मैं कोई वो लगाव शेड लगाव वो वधिया तरह ईजीली ब्लेंड हो जाए, पैची जहा ना लगे। इसी तरह मैं उन्होंने लिड तो ड्रैग कर दाँगी। हूँ इसी तरह दूजी अख तो भी कर लाँगे, थोड़ा जहा ड्रैग कर लाँगे थोड़ा, ताकि ये काइंड ऑफ पहला ट्रांजिशन शेड बन जाए, या फिर इनू कहेंगे कि असं अपने आई प्राइमर सैट कर लिया है, है ना। मॉर्फी की पैलेट यूज़ करा, जो मैं शे पैलेट यूज़ कर रही हूँ 35 mm इस किस्म के शेड्स आ। और अगर तुम जानना चाहते हैं मॉर्फी की पैलेट बारे होर कुछ, या फिर मेरिया फेवरेट आई शेडो पैलेट्स कि, मैं दस्यो असं उत्ते वीडियो बनावे, क्योंकि मॉर्फी दैलेट्स मैं काफ़ी ज़्यादा चंगी लगदियाँ हैं। सब तो पहला मेरी आईज से असं आंवला ब्राउन लगा लेंगे फ्लफी ब्रश से, थोड़ा जहा लैके एक्सेस में उतार देंगे ताकि फेस से नहीं डिगे। सो इनू मैं इस जगह पर डॉट डॉट से लगावगी पहला, लाइक इस जगह को स्मोक आउट करती पी हाँ, फिर अंदर नू मैं ड्रैग कर लाँगी। और मेरी कोशिश होने वाली है कि मैं इस लुक नू बहुत ज़्यादा आसान बनावा, क्योंकि असी ज़्यादा औखा मेकअप नहीं करना। सो इस तरह इतने इतने पहला डॉट डॉट करिए, पॉइंट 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 एंड अंदर नू ड्रैग, और थोड़ा जहा आउटसाइड नू, ताकि ये थोड़ा जहा कैट आई इफेक्ट आवे। अगर तुम्हें लगता कि यह स्टैप थोड़े तो गलत हो सकता है तो तुम टेप लगा लो ताकि ज़्यादा शार्प लगे, पर मैं इन्ना शार्प की चिंता नहीं होंगी। एंड या फिर तुम अपना फेस मेकअप बाद चो कर सकते हैं। इसी तरह मैं थोड़ा जहा होर इंटेंसीफाई कर दाँगी ताकि थोड़ा होर शेड इंटेंस लगे, अंदर की तरफ थोड़ा जहा बाहर की तरफ। एंड नाउ क्योंकि प्रोडक्ट है नहीं तो मैं सारी अख की इस साइड पर लगा रही हूँ, क्योंकि प्रोडक्ट ऑलमोस्ट फिनिश हो चुका है ब्रश तो। सो इस तरह ये पहला शेड हो गया, इसी तरह मैं इस पासे कर लाँगी। ऑलराइट दोस्तों, जो ये स्टेप हो चुका है तो हूँ मैं अपने ब्रश नू कर लाँगी थोड़ा जहा छोटा, थोड़ा ज़्यादा ही छोटा। एक्चुअली बहुत ज़्यादा दिन हो चुके कि मैं मेरे मेकअप ब्रशेस नू थले लेके गई हूँ धोन लई डाउनस्टेयर, एंड ये कमरा अपस्टेयर्स आ, पर मैं धो तो नहीं पाई हूँ क्योंकि मैं सुस्त हूँ। और आ वाला ब्रश यूज़ करांगी जिहदी शेप कुछ इस किस्म दी आ, क्योंकि ये थोड़ा पतला आ ते मैं जे थोड़ा मेरी आईज़ नू इंटेंस करांगी तो वह की होएगा इधर उधर फैलेगा नहीं। या तो हम असं ब्राउन फैमिली का ही अगला शेड यूज़ करांगे जरा ये तो थोड़ा डार्क हो जरा, मैं लग रहा कि इनू लैके मैं अगेन इसी स्टैप नू फॉलो कर रही हूँ कि पहला कलर नू थोड़ा जहा इत्थे लगाऊंगी क्योंकि ब्रश छोटा है तो उत्थे रह रहा है, दैन थोड़ा जहा अंदर की तरफ थोड़ा जहा बाहर की तरफ ताकि थोड़ा कैट आई किस्म की लुक आए। सो इस स्टैप लिए होंगे कि ब्रश छोटा होए तो टेप लगा लो ताकि गंद ना पे, एक्सेस नू जरूर कट उतार दो नहीं तो तुहाडे फेस ते डिग जाना, स्पैशली जे तुहाडे फेस ते मेकअप ऑलरेडी होया है। इसी तरह मैं इधर लगा के थोड़ा अंदर की तरफ थोड़ा बाहर की तरफ। तो जिहड़े ब्रश नू पहला यूज़ किया लैके असी फिर आ वाले एरिया नू ब्लेंड कर दिए ताकि हार्श लाइनस ना हो इत्थे कोई, इसी तरह इस तरफ कर देंगे। हुण असी इसी स्टैप लई ब्लैक कलर यूज़ करांगे, ब्लैक लई तुसी ब्रश नू थोड़ा जिहा होर छोटा करना चाहो तो कर सकते हो। मेरे कोल इक आ ब्रश है जिहड़ा काफ़ी ज़्यादा छोटा है इस किस्म का, मैं भी यही काम करांगी, सीरिया चलावांगी तो फिर बाहर की तरफ जिदा कि एक आईलाइनर लुक होंगी उस तरह क्रिएट करांगी। पहले वाला ब्रश लैके जिते कोई प्रोडक्ट नहीं है फिर थोड़ा जहा ब्लेंड कर लेंगे। हुण बारी आती है आईलिड ते कुछ लगाने की। अगर तुहानू लगता है कि तुसी अपने आई शैडो नू बहुत ज़्यादा इंटेंसीफाई करना चाहते हो तो तुसी कंसीलर यूज़ कर लो, पर बिकॉज़ मैं इस लुक नू बहुत आसान रखना चाहनी हूँ मैं नहीं करांगी। तो तुम अपनी चॉइस का मैट शेड लगाओ या फिर शिमरी शेड लगाओ, शिमरी लगाने हैं क्योंकि आप थोड़ा पार्टी वेयर किस्म का कर रहे हैं। मैं ओवला शेड लगानी जो मैं पहला कभी नहीं लगाया, आ वाला शिमरी शेड मेरी फिंगर्स से लिया के सारे एम्प्टी एरिया च लगा लें, जो मैंने चंगा नहीं लगा तो इन डार्क कर लेंगे, पर फिलहाल ओके लाइट है काफ़ी, या ये ना लिड्स न कवर कर लें सारे ओके। सो ये जो शेड आ काइंड ऑफ की कहते होंगे ऑरेंजी जहा,
ਪਰ ਇਟਸ ਓਕੇ। ਜਿਹੜਾ ਮੈਂ ਸਭ ਤੋਂ ਪਹਿਲਾਂ ਬ੍ਰੱਸ਼ ਯੂਜ਼ ਕੀਤਾ ਸੀ ਇਹਦੇ 'ਤੇ ਕੋਈ ਪ੍ਰੋਡਕਟ ਨਹੀਂ ਆ, ਇਹਦੇ ਇਹਨੂੰ ਲੈ ਕੇ ਇਸ ਏਰੀਆ ਨੂੰ ਬਲੈਂਡ ਕਰ ਦਾਂਗੀ। ਹੁਣ ਮੈਂ ਉਹੀ ਵਾਲਾ ਛੋਟਾ ਬ੍ਰੱਸ਼ ਜਿਹਦੇ 'ਤੇ ਮੈਂ ਬਲੈਕ ਲਿਆ ਸੀ ਉਹਦੇ 'ਤੇ ਥੋੜ੍ਹਾ ਜਿਹਾ ਹੋਰ ਬਲੈਕ ਲਾ ਕੇ ਇਹਨਾਂ ਦੋਨਾਂ ਨੂੰ ਮਰਜ ਕਰ ਦਾਂਗੇ ਕਿ ਇਹ ਦੋਨੋਂ ਇੱਕ ਦੂਜੇ ਦੇ ਸਾਥੀ ਬਣ ਜਾਣ, ਇੱਕ ਦੂਜੇ ਨਾਲ ਲੜਾਈ ਨਾ ਕਰਨ। ਥੋੜ੍ਹਾ ਜ਼ਿਆਦਾ ਔਰੇਂਜ ਆਇਆ ਪਰ ਕੋਈ ਗੱਲ ਨਹੀਂ, ਚੱਲੇਗਾ। ਹੁਣ ਅਗਲਾ ਸਟੈਪ ਆ ਕਿ ਮੈਂ ਜਿਹੜਾ ਸ਼ੇਡ ਬਰਾਊਨ ਮੇਰੀ ਕ੍ਰੀਸ 'ਚ ਲਗਾਇਆ ਸੀ ਉਹਨੂੰ ਹੀ ਮੈਂ ਮੇਰੇ ਲੋਅਰ ਲੈਸ਼ 'ਤੇ ਵੀ ਲਗਾਊਂਗੀ। ਤੋ ਇਹਨਾਂ ਨੂੰ ਅਸੀਂ ਇਸ ਏਰੀਏ 'ਤੇ ਜੁਆਇਨ ਕਰ ਦਾਂਗੇ ਤਾਂ ਕਿ ਲੱਗੇ ਕਿ ਸਾਰਾ ਕੁਝ ਟੁਗੈਦਰ ਆ। ਹੁਣ ਛੋਟੇ ਬ੍ਰੱਸ਼ ਨਾਲ ਜਿੰਨਾ ਮੈਂ ਬਲੈਕ ਲਗਾਇਆ ਸੀ ਉਹਦੇ ਨਾਲ ਹੀ ਇਹਨੂੰ ਥੋੜ੍ਹਾ ਜਿਹਾ ਸਮੋਕ ਆਊਟ ਕਰ ਦਿੰਦੇ ਹਾਂ ਇਸ ਲੋਅਰ ਲੈਸ਼ ਲਾਈਨ ਨੂੰ। ਤੋ ਇਹ ਨਾ ਮੇਰੀ ਕੋਸ਼ਿਸ਼ ਹੁੰਦੀ ਆ ਕਿ ਮੈਂ ਆਲਤੂ ਫਾਲਤੂ ਗੱਲਾਂ ਕਰਾਂ, ਲਾਈਕ ਬਹੁਤ ਸਾਰੀਆਂ ਗੱਲਾਂ ਕਰਾਂ, ਪਰ ਮੈਂ ਤਾਂ ਹੁੰਦੀਆਂ ਨਹੀਂ ਹੈ ਕਿਉਂਕਿ ਸਾਰਾ ਧਿਆਨ ਮੇਰਾ ਮੇਕਅਪ ਵੱਲ ਹੁੰਦਾ ਹੈ। ਔਰ ਇੱਕ ਹੋਰ ਗੱਲ ਆ ਕਿ ਜਦੋਂ ਮੈਂ ਮੇਕਅਪ ਕਰਦੀ ਹਾਂ ਨਾ ਮੈਨੂੰ ਕੋਈ ਮੇਰੇ ਕੋਲ ਨਹੀਂ ਚਾਹੀਦਾ, ਮੈਂ ਇਕੱਲੇ ਹੀ ਹੋਵਾਂ ਤਾਂ ਅੱਧੀ ਹੁੰਦਾ ਮੈਂ ਤੋਂ ਸਹੀ। ਮੈਨੂੰ ਯਾਦ ਆ ਕਿ ਅਗਰ ਆਹ ਤੁਸੀਂ ਕਿਸੇ ਓਕੇਜ਼ਨ 'ਤੇ ਜਾਓ ਜਾਂ ਇੰਡੀਆ 'ਚ ਹੋਵੋ ਅਤੇ ਕੋਈ ਵਿਆਹ ਸ਼ਾਦੀ ਹੋਵੇ ਅਤੇ ਬੰਦੇ ਇੰਨੇ ਜ਼ਿਆਦਾ ਆ ਜਾਂਦੇ ਆ ਨਾ, ਕੋਈ ਕਹਿੰਦਾ ਮੇਰੇ ਆਹ ਲਾ ਦਿਉ, ਕੋਈ ਕਹਿੰਦਾ ਕੁਝ ਕਰ ਦਿਉ, ਅਤੇ ਫਿਰ ਆਪਣਾ ਮੇਕਅਪ ਨਹੀਂ ਹੁੰਦਾ, ਕੋਈ ਨਾ ਕੋਈ ਡਿਸਟਰਬੈਂਸ ਹੁੰਦੀ ਰਹਿੰਦੀ ਹੈ, ਤਾਂ ਫਿਰ ਮੈਂ ਅਸੀਂ ਲੋਕ ਕੀ ਕਰਦੇ ਹੁੰਦੇ ਹਾਂ ਆਪਣੇ ਰੂਮ ਦੀ ਕੁੰਡੀ ਲਾ ਲੈਂਦੇ ਹਾਂ, ਫਿਰ ਕੋਈ ਦਰਵਾਜ਼ਾ ਖੜਕਾ ਹੀ ਜਾਂਦਾ, ਖੜਕਾ ਹੀ ਜਾਂਦਾ, ਦਰਵਾਜ਼ਾ ਖੋਲੋ, ਕੀ ਕਰਦੇ ਹਾਂ, ਕਿੰਨੀ ਦੇਰ ਲੱਗੂਗੀ, ਬਲਾ ਬਲਾ ਬਲਾ, ਬਹੁਤ ਡਿਸਟਰਬੈਂਸ ਹੁੰਦੀ। ਫਿਰ ਕੋਈ ਕਹਿੰਦਾ ਪਤਾ ਨਹੀਂ ਕੀ ਕਰੀ ਜਾਂਦੀ ਹੈ। ਐਕਚੁਲੀ ਮੈਂ ਔਰ ਮੇਰੀ ਸਿਸਟਰ ਇਨ ਲਾਅ ਅਸੀਂ ਇੱਦਾਂ ਕਰ ਦਿੰਦੇ, ਡੋਰ ਬੰਦ ਕਰ ਲੈਂਦੇ, ਅਤੇ ਫਿਰ ਬਾਹਰੋਂ ਕੋਈ ਖੜਕਾਈ ਜਾਂਦਾ, ਖੜਕਾਈ ਜਾਂਦਾ, ਗੁੱਸਾ ਹੋਈ ਜਾਂਦਾ, ਕਈ ਵਾਰ ਅਸੀਂ ਖੋਲਦੇ ਹਾਂ, ਕਈ ਵਾਰ ਨਹੀਂ ਖੋਲਦੇ, ਠੀਕ ਹੈ ਨਾ, ਅਸੀਂ ਆਉਂਦੇ ਹਾਂ। ਕਾਜਲ ਲਈ ਮੈਂ ਯੂਜ਼ ਕਰਾਂਗੀ ਇਹ ਪਤਾ ਨਹੀਂ ਕਿਉਂ, ਓਕੇ, ਕੈਟ ਵਾਨ ਡੀ ਦਾ ਕਾਜਲ ਆ ਟਰੂਪਰ ਬਲੈਕ। ਮੈਂ ਇਸ ਲਈ ਯੂਜ਼ ਕਰ ਰਹੀ ਹਾਂ ਕਿਉਂਕਿ ਇਹ ਮੇਰੇ ਸਾਹਮਣੇ ਆ, ਅਦਰਵਾਈਜ਼ ਤੁਸੀਂ ਨਾ ਰਿਮਲ ਲੰਡਨ ਦਾ ਸੁਪਰ ਐਗਜੈਜਰੇਟ ਬਲੈਕ ਇਜ਼ ਬਲੈਕ ਯੂਜ਼ ਕਰ ਸਕਦੇ ਹਾਂ। ਸੋ ਇਹਨੂੰ ਅਸੀਂ ਬਹੁਤ ਜ਼ਿਆਦਾ ਇੰਟੈਂਸਲੀ ਆਪਣੀ ਆਈ ਉਹਦੇ 'ਤੇ ਲਗਾਵਾਂਗੇ ਵਾਟਰ ਲਾਈਨ 'ਤੇ। ਪਰ ਕਦੀ ਵੀ ਕਾਜਲ ਲਗਾਉਂਦੇ ਹੋਏ, ਕਾਜਲ ਲਗਾਉਂਦੇ ਹੋਏ ਆਪਣੀ ਅੱਖਾਂ ਨੂੰ ਬਹੁਤ ਜ਼ਿਆਦਾ ਥੱਲੇ ਤੱਕ ਡਰੈਗ ਨਹੀਂ ਕਰੋ, ਉਹ ਤੁਹਾਡੀ ਅੱਖਾਂ ਲਈ ਵਧੀਆ ਨਹੀਂ ਆ। ਸੋ ਇੱਦਾਂ ਆਰਾਮ ਨਾਲ ਲਗਾਓ, ਬਿਨਾਂ ਉਹਨੂੰ ਬੇਚਾਰੀ ਨੂੰ ਤੰਗ ਕੀਤੇ ਇਨਰ ਟੀਅਰ ਡੋਟ 'ਚ ਜ਼ਰੂਰ ਲਗਾਓ, ਨਹੀਂ ਤਾਂ ਉਹ ਬੇਚਾਰਾ ਖਾਲੀ ਰਹਿ ਜਾਂਦਾ। ਕਾਫੀ ਜ਼ਿਆਦਾ ਵਧੀਆ ਇੰਟੈਂਸ ਕਾਜਲ ਅਗਰ ਤੁਹਾਨੂੰ ਹਾਈ ਐਂਡ ਚਾਹੀਦਾ ਤਾਂ। ਸਭ ਤੋਂ ਪਹਿਲਾਂ ਮੈਂ ਮਸਕਾਰਾ ਲਗਾਵਾਂਗੀ ਲੋਰੀਅਲ ਪੈਰਿਸ ਦਾ ਏਅਰ ਵੋਲਿਊਮ ਮੈਗਾ ਮਸਕਾਰਾ, ਇੱਕ ਹੀ ਕੋਟ, ਕਿਉਂਕਿ ਅਸੀਂ ਲਗਾਵਾਂਗੇ ਲੈਸ਼ਸ। ਓਕੇ, ਲੈਸ਼ਸ ਲਈ ਜਿਹੜੀਆਂ ਅੱਜ ਮੈਂ ਲੈਸ਼ਸ ਯੂਜ਼ ਕਰਨੀਆਂ ਆ ਉਹ ਆ ਸਿਮੋਰ ਲੈਸ਼ਸ। ਜੇ ਤੁਹਾਨੂੰ ਨਹੀਂ ਪਤਾ ਤਾਂ ਮੈਂ ਦੱਸ ਦਿੰਦੀ ਹਾਂ, ਮੇਰੀ ਆਪਣੀ ਇੱਕ ਲੈਸ਼ ਲਾਈਨ ਆ ਜਿਹਦਾ ਨਾਮ ਆ ਸਿਮੋਰ ਲੈਸ਼ਸ, ਲੈਸ਼ਸ ਦੀ ਸਾਈਟ ਦਾ ਨਾਮ ਆ simorlashes.com। ਜੇ ਤੁਸੀਂ ਖਰੀਦਣਾ ਚਾਹੁੰਦੇ ਆ ਡਿਸਕ੍ਰਿਪਸ਼ਨ ਬਾਕਸ 'ਤੇ ਸਭ ਤੋਂ ਪਹਿਲੀ ਲਾਈਨ 'ਚ ਉਹਦਾ ਹੀ ਲਿੰਕ ਆ, ਜ਼ਰੂਰ ਜਾਓ ਖਰੀਦੋ, ਸੋਹਣੀਆਂ ਸੋਹਣੀਆਂ ਲੈਸ਼ਸ ਆਪਣੀਆਂ ਅੱਖਾਂ 'ਤੇ ਲਗਾ ਲਓ, ਕਿਉਂਕਿ ਲੈਸ਼ਸ ਜਿਹੜੀਆਂ ਆ ਉਹ ਤੁਹਾਡੀ ਲੁੱਕ ਨੂੰ ਚਾਰ ਚੰਦ ਲਗਾ ਦਿੰਦੀਆਂ ਆ। ਅਤੇ ਜਿਹੜਾ ਸਟਾਈਲ ਮੈਂ ਅੱਜ ਲਾਉਣ ਲੱਗੀ ਹਾਂ ਉਹਦਾ ਨਾਮ ਆ ਨਿਊਯਾਰਕ, ਐਂਡ ਇਹ ਮੈਨੂੰ ਕਾਫੀ ਜ਼ਿਆਦਾ ਪਸੰਦ ਆ। ਅਤੇ ਜਿਹੜੀਆਂ ਮੇਰੀਆਂ ਲੈਸ਼ਸ ਆ ਉਹਨੂੰ ਤੁਸੀਂ 20+ ਟਾਈਮ ਪਾ ਸਕਦੇ ਆ, ਅਤੇ ਇਹੀ ਜਿਹੜੀਆਂ ਲੈਸ਼ਸ ਆ ਮੇਰੇ ਸਾਹਮਣੇ ਆ, ਮੈਂ ਐਕਚੁਲੀ ਉਹਨਾਂ ਨੂੰ ਇੱਕ ਬਾਕਸ 'ਚ ਸੇਵ ਕਰਕੇ ਰੱਖਦੀ ਰਹਿੰਦੀ ਹਾਂ ਅਤੇ ਬਾਰ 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 ਲਗਾਉਂਦੀ ਰਹਿੰਦੀ ਹਾਂ। ਮੇਰੀ ਲੈਸ਼ਸ ਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਆ, ਇਹ ਹੈਂਡਮੇਡ ਆ, ਫੋਕਸ ਮਿੰਕ ਲੈਸ਼ਸ ਆ, ਅਤੇ ਜ਼ਰੂਰ ਤੋਂ ਟਰਾਈ ਕਰਿਓ ਦੋਸਤੋ। ਅਤੇ ਹੁਣ ਮੈਂ ਇਹਦੇ 'ਤੇ ਚੰਗੀ ਤਰ੍ਹਾਂ ਗਲੂ ਲਗਾ ਲਿਆ ਹੋਇਆ, ਅਤੇ ਗਲੂ ਨਾ ਡਰਾਈ ਹੋਣ ਤੱਕ ਥੋੜ੍ਹੀ ਜਿਹੀ ਵੇਟ ਕਰਦੇ ਹਾਂ, ਫਿਰ ਆਪਾਂ ਲਾਈਨਰ ਲਗਾਵਾਂਗੇ ਕਿਉਂਕਿ ਅਸੀਂ ਇਸ ਲੁੱਕ ਨੂੰ ਹੋਰ ਜ਼ਿਆਦਾ ਇੰਟੈਂਸ ਕਰਾਂਗੇ। ਸੋ ਲੈਸ਼ਸ ਨੂੰ ਲਗਾਉਣ ਲਈ ਕੀ ਆ, ਲੈਸ਼ਸ 'ਤੇ ਗਲੂ ਲੱਗ ਚੁੱਕਾ ਆ, ਇਹਨੂੰ ਆਪਣੀ ਅੱਖ ਦੇ ਅਸੀਂ ਨੇੜੇ ਤੋਂ ਨੇੜੇ ਰੱਖ ਦੇਣਾ ਜਿੱਥੇ ਤੁਹਾਡੀ ਨੈਚੁਰਲ ਲੈਸ਼ਸ ਆ। ਰੱਖ ਤਾਂ ਆਪਣੇ ਆ ਚਿਮਟੀ ਨੂੰ ਪਰਾਂ ਕਰ ਲਓ, ਉਹਨੂੰ ਉੱਥੇ ਰਹਿਣ ਦਿਉ ਤਾਂ ਕਿ ਵਿਚਾਰੀ ਥੋੜ੍ਹੀ ਸੈਟਲ ਹੋ ਜਾਏ, ਤਾਂ ਦੂਜੀ ਰੱਖ ਲਓ, ਰੱਖ ਤਾਂ ਬਸ ਹੁਣ ਚੱਕ ਲਓ। ਓਕੇ, ਸ਼ੀਸ਼ਾ ਲੈ ਕੇ ਹੁਣ ਇਹਨੂੰ ਥੋੜ੍ਹਾ ਜਿਹਾ ਸੈਟਲ ਕਰ ਲਓ ਆਪਣੀ ਲੈਸ਼ ਲਾਈਨ ਦੇ ਨਾਲ ਨਾਲ, ਇਹਦੇ ਇਨਰ ਕਾਰਨਰ ਨੂੰ ਅਤੇ ਬਾਹਰ ਵਾਲੇ ਕਾਰਨਰ ਨੂੰ ਚਿਪਕਾ ਦਿਉ। ਹੁਣ ਲੈਸ਼ਸ ਲਗਾਉਣ ਦੀ ਸਭ ਤੋਂ ਵੱਡੀ ਟਿਪ ਇਹੀ ਆ ਕਿ ਤੁਹਾਡਾ ਜਿਹੜਾ ਗਲੂ ਆ ਡਰਾਈ ਹੋਣਾ ਚਾਹੀਦਾ, ਜੇ ਉਹ ਡਰਾਈ ਆ ਫਿਰ ਸਾਰਾ ਕੁਝ ਸਹੀ ਹੋ ਜਾਣਾ। ਜੇ ਤੁਸੀਂ ਕਾਹਲੀ ਕਰ ਲਈ ਬਿਨਾਂ ਡਰਾਈ ਹੁੰਦੇ ਹੀ ਚੱਕ ਕੇ ਰੱਖ ਲਿਆ ਅੱਖਣੀਆਂ ਅੱਖਾਂ ਦੇ, ਫਿਰ ਕੰਮ ਹੋ ਜਾਣਾ ਖਰਾਬ ਅਤੇ ਤੁਹਾਡੇ ਮੇਕਅਪ ਦੇ ਖਰਾਬ ਹੋਣ ਦੇ ਚਾਂਸਿਸ ਵੀ ਕਾਫੀ ਜ਼ਿਆਦਾ ਵੱਧ ਜਾਣੇ ਆ। ਮੈਨੂੰ ਯਾਦ ਹੈ ਕਿ ਜਦੋਂ ਮੈਨੂੰ ਲੈਸ਼ਸ ਲਗਾਉਣ ਤੋਂ ਡਰ ਲੱਗਦਾ ਹੁੰਦਾ ਸੀ ਕਾਫੀ ਸਾਲ ਪਹਿਲਾਂ, ਅਤੇ ਮੈਂ ਡਰ ਦੇ ਚੱਕਰ 'ਚ ਲੈਸ਼ਸ ਲਗਾਉਂਦੀ ਨਹੀਂ ਸੀ ਕਿ ਮੈਨੂੰ ਲੱਗਦਾ ਸੀ ਇੰਨੀ ਮਿਹਨਤ ਕੀਤੀ ਆਈ ਮੇਕਅਪ 'ਤੇ, ਜੇ ਮੈਂ ਲੈਸ਼ਸ ਨਹੀਂ ਸਹੀ ਲੱਗੀਆਂ ਤਾਂ ਮੇਕਅਪ ਵੀ ਖਰਾਬ ਹੋ ਜਾਣਾ। ਇਹਨੂੰ ਆਪਣੀ ਨੈਚੁਰਲ ਲੈਸ਼ਸ ਦੇ ਨਾਲ ਪਿੰਚ ਕਰ ਲਓ ਤਾਂ ਕਿ ਇੱਕ ਦੂਜੇ ਨਾਲ ਜੁੜ ਜਾਣ, ਅਤੇ ਤੁਸੀਂ ਇੱਦਾਂ ਚੈੱਕ ਕਰ ਸਕਦੇ ਆ ਕਿ ਸਹੀ ਆ, ਜੇ ਨਹੀਂ ਹੁੰਦਾ, ਜੇ ਦਾਇਵਲੀ ਨਹੀਂ ਆ ਤੁਹਾਨੂੰ ਪਤਾ ਚੱਲ ਜਾਏਗਾ। ਮੈਂ ਤਾਂ ਇੱਦਾਂ ਕਰਦੀ ਹਾਂ ਜਿੱਦਾਂ ਹੁਣ ਮੈਂ ਗੱਲਾਂ ਕਰਦੇ ਕਰਦੇ ਲੈਸ਼ ਗਲੂ ਡਰਾਈ ਜ਼ਿਆਦਾ ਹੋ ਗਿਆ, ਅਤੇ ਮੈਂ ਕੀ ਕਰਾਂਗੀ ਗਲੂ ਨੂੰ ਲੈਣਾ, ਮੈਂ ਇੱਦਾਂ ਹੀ ਲੱਗੀ ਹੋਈ ਲੈਸ਼ ਦੀ ਬਿਗਨਿੰਗ 'ਤੇ ਲਾ ਦੇਣਾ। ਹੁਣ ਇਹਨੂੰ ਸੁੱਕਣ ਦੇਣਾ ਥੋੜ੍ਹਾ ਜਿਹਾ, ਜੋ ਸੁੱਕ ਗਿਆ ਫਿਰ ਅਸੀਂ ਚਿਪਕਾ ਦਾਂਗੇ, ਲੈਸ਼ ਨੂੰ ਲਾਉਣ ਦੀ ਲੋੜ ਨਹੀਂ ਆ। ਸੋ ਲੈਸ਼ਸ ਨਾਲ ਤੁਹਾਡੀ ਆਈ ਲੁੱਕ ਬਹੁਤ ਜ਼ਿਆਦਾ ਬਿਊਟੀਫੁਲ ਲੱਗਦੀ, ਅਤੇ ਜ਼ਰੂਰ ਨਾ ਲਗਾਇਆ ਕਰੋ ਸਪੈਸ਼ਲ ਓਕੇਜ਼ਨਸ 'ਤੇ, ਅਤੇ ਅਗਰ ਤੁਹਾਨੂੰ ਡਰ ਲੱਗਦਾ ਤਾਂ ਪ੍ਰੈਕਟਿਸ ਕਰੋ। ਚੰਗਾ ਦੋਸਤੋ, ਅਤੇ ਹੁਣ ਬਾਰੀ ਆਉਂਦੀ ਹੈ ਲਾਈਨਰ ਲਗਾਉਣ ਦੀ। ਲਾਈਨਰ ਲਈ ਮੈਂ ਯੂਜ਼ ਕਰਾਂਗੀ, ਵੈਸੇ ਤਾਂ ਮੈਂ ਲੋਰੀਅਲ ਦਾ ਲਾਈਨਰ ਯੂਜ਼ ਕਰਦੀ ਹਾਂ, ਹੁਣ ਮੈਨੂੰ ਦਿਖਦਾ ਨਹੀਂ ਪਿਆ ਕਿੱਥੇ ਪਿਆ ਉਹ। ਲਵ
ਲੈਸ਼ ਦਾ ਬੈਂਡ ਆ ਥੋੜ੍ਹਾ ਹਾਈਡ ਹੋ ਜਾਵੇ ਅਤੇ ਥੋੜ੍ਹਾ ਜਿਹਾ ਟੀਅਰ ਡੋਟ ਲਿਟਲ ਬਿਟ ਸੋ ਇਹ ਵਾਲੀ ਜਿਹੜੀ ਲੋਕਾਂ ਕਲੀਨ ਲੱਗਣ ਲੱਗ ਪਈ ਕਿਉਂਕਿ ਲਾਈਨਰ ਨਾਲ ਥੋੜ੍ਹਾ ਜ਼ਿਆਦਾ ਇੰਟੈਂਸ ਹੋ ਗਿਆ ਉਹ ਏਰੀਆ ਇਸੇ ਤਰ੍ਹਾਂ ਇੱਧਰ ਕਰ ਲਾਂਗੇ ਇਹ ਕੰਮ ਕਾਫੀ ਜ਼ਿਆਦਾ ਆਸਾਨ ਆ ਕਿਉਂਕਿ ਅਸੀਂ ਆਲਰੇਡੀ ਆਪਣੀ ਆਏ ਸ਼ੈਡੋ ਲੁੱਕ ਹੀ ਉੱਦਾਂ ਕ੍ਰੀਏਟ ਕੀਤੀ ਆ ਸਿਰਫ ਲਾਈਨ ਹੀ ਖਿੱਚ ਦਿਉ ਸੋ ਸਾਡਾ ਆਏ ਮੇਕਅਪ ਆਲਮੋਸਟ ਡਨ ਹੋ ਚੁੱਕਾ ਹੈ ਪਰ ਆਈਬ੍ਰੋਜ਼ ਕਾਫੀ ਲਾਈਟ ਲੱਗਣ ਲੱਗ ਪਏ ਮੈਂ ਦੁਬਾਰਾ ਤੋਂ ਸੈੱਟ ਕਰ ਦਾਂਗੀ ਥੋੜ੍ਹੇ ਜ਼ਿਆਦਾ ਇੰਟੈਂਸ ਲੱਗਣ ਲੱਗ ਪੈਣ ਤਾਂ ਕਿ ਮੇਰੀ ਆਈ ਲੁੱਕ ਨਾ ਮੈਚ ਹੋਣ ਹੁਣ ਅਸੀਂ ਲਗਾਵਾਂਗੇ ਲਿਪ ਸ਼ੇਡ ਲਿਪ ਸ਼ੇਡ ਐਕਚੁਲੀ ਅੱਜ ਮੈਂ ਥੋੜ੍ਹਾ ਜਿਹਾ ਡਿਫਰੈਂਟ ਲਗਾਉਣਾ ਚਾਹੁੰਦੀ ਮੋਸਟਲੀ ਮੇਰੀ ਸਾਰੀਆਂ ਰੀਸੈਂਟ ਵੀਡੀਓਜ਼ 'ਚ ਮੈਂ ਗੁਲਾਬੀ ਲਗਾਉਂਦੀ ਪਈ ਹਾਂ ਸੋ ਮੇਰੀ ਅੱਖਾਂ ਦੇ ਸਾਹਮਣੇ ਹੈਗਾ ਇੱਕ ਬਰਾਊਨ ਸ਼ੇਡ ਅਜੇ ਟਰਾਈ ਕਰਦੇ ਹਾਂ ਸ਼ਾਇਦ ਮੈਨੂੰ ਚੰਗਾ ਲੱਗੇ ਜੇ ਨਹੀਂ ਲੱਗੇਗਾ ਤਾਂ ਲੇਟਰ ਅਸੀਂ ਚੇਂਜ ਕਰ ਦਾਂਗੇ ਇਹ ਹੈਗਾ ਆ ਮੇਬਲਿਨ ਦਾ ਸੁਪਰ ਸਟੇ ਮੈਟ ਲਿੰਕ ਇਹਦੇ ਸ਼ੇਡ ਦਾ ਨਾਮ ਆ ਫਾਈਟਰ ਮੇਬਲਿਨ ਦੀਆਂ ਜਿਹੜੀਆਂ ਲਿਕੁਇਡ ਲਿਪਸਟਿਕਸ ਆ ਇਹ ਮੈਨੂੰ ਕਾਫੀ ਜ਼ਿਆਦਾ ਚੰਗੀਆਂ ਲੱਗਦੀਆਂ ਆ ਕਿਉਂਕਿ ਇਹਨਾਂ ਦੀ ਲਾਸਟਿੰਗ ਪਾਵਰ ਚੰਗੀ ਆ ਜਿਸ ਕਿਸਮ ਦਾ ਇਹਦਾ ਬਰੱਸ਼ ਆ ਨਾ ਉਹਦੇ ਨਾਲ ਐਪਲੀਕੇਸ਼ਨ ਬਹੁਤ ਆਸਾਨ ਹੋ ਜਾਂਦਾ ਆ ਅਤੇ ਵੈਸੇ ਵੀ ਮੈਂ ਲਿਕੁਇਡ ਲਿਪਸਟਿਕਸ ਦੀ ਫੈਨ ਹਾਂ ਇਸ ਲਈ ਮੈਨੂੰ ਇਹ ਚੰਗੀ ਲੱਗਦੀ ਆ ਹੁਣ ਇਹ ਲਗਾ ਕੇ ਦੇਖਦੇ ਹਾਂ ਕਿ ਇਸ ਲੁੱਕ ਨੂੰ ਕੰਪਲੀਮੈਂਟ ਕਰਦੀ ਆ ਜਾਂ ਨਹੀਂ ਵਿੰਟਰਸ ਚੱਲਦੇ ਪਏ ਆ ਵਾਰਮ ਆ ਲਾਈਕ ਵਾਰਮ ਲੁੱਕਸ ਵਧੀਆ ਲੱਗਦੀਆਂ ਜਾਂ ਨਹੀਂ ਆਈ ਥਿੰਕ ਇਟਸ ਲੁਕਿੰਗ ਗੁੱਡ ਸੋ ਚੰਗੀ ਤਰ੍ਹਾਂ ਲਗਾ ਲੈਂਦੇ ਹਾਂ ਚੰਗਾ ਦੋਸਤੋ ਅਤੇ ਬਾਰੀ ਆਉਂਦੀ ਆ ਹਾਈਲਾਈਟਰ ਲਗਾਉਣ ਦੀ ਹਾਈਲਾਈਟਰ ਲਈ ਮੈਂ ਯੂਜ਼ ਕਰ ਰਹੀ ਹਾਂ ਮਿਲਾਨੀ ਦਾ ਹਾਈਲਾਈਟਰ ਨੰਬਰ ਆ 3 03 ਨਿੱਕਾ ਜਿਹਾ ਬਰੱਸ਼ ਲੈ ਕੇ ਇਹਨੂੰ ਮੈਂ ਉਹਦੇ 'ਤੇ ਲਾਵਾਂਗੀ ਅਤੇ ਫਿਰ ਮੇਰੇ ਨੋਜ਼ 'ਤੇ ਕਰ ਲਾਂਗੀ ਨੋਜ਼ 'ਤੇ ਮੈਂ ਬਹੁਤ ਜ਼ਿਆਦਾ ਛੋਟਾ ਬਰੱਸ਼ ਯੂਜ਼ ਕਰਦੀ ਹਾਂ ਕਿਉਂਕਿ ਜੇ ਮੈਂ ਬਹੁਤ ਵੱਡਾ ਬਰੱਸ਼ ਯੂਜ਼ ਕਰਾਂ ਨਾ ਤਾਂ ਫਿਰ ਮੇਰਾ ਨੱਕ ਬਹੁਤ ਜ਼ਿਆਦਾ ਹਾਈਲਾਈਟ ਹੋ ਜਾਂਦਾ ਕਿਉਂਕਿ ਕਾਫੀ ਜ਼ਿਆਦਾ ਏਰੀਆ ਆ ਉਹਨੂੰ ਹਾਈਲਾਈਟ ਕਰਨ ਕਿਉਂਕਿ ਥੋੜ੍ਹਾ ਯੂ ਗਾਈਜ਼ ਅੰਡਰਸਟੈਂਡ ਸੋ ਇਸ ਲਈ ਮੈਂ ਛੋਟਾ ਬਰੱਸ਼ ਯੂਜ਼ ਕਰਦੀ ਹਾਂ ਅਤੇ ਤੁਹਾਨੂੰ ਵੀ ਮੈਂ ਹਾਈਲੀ ਹਦਾਇਤ ਕਰੂੰਗੀ ਕਿ ਛੋਟਾ ਬਰੱਸ਼ ਯੂਜ਼ ਕਰੋ ਅਤੇ ਫੈਨ ਬਰੱਸ਼ 'ਤੇ ਲੈ ਕੇ ਹਾਈ ਪੁਆਇੰਟਸ 'ਤੇ ਲਾ ਲਾਂਗੇ ਹਾਈਲਾਈਟ ਨੂੰ ਕਰਨ ਲਈ ਨਾ ਇਹ ਚੀਜ਼ ਦਾ ਖਿਆਲ ਰੱਖੋ ਕਿ ਜੇ ਤੁਹਾਡੇ ਟੈਕਸਚਰ ਆ ਨਾ ਇਸ ਏਰੀਆ 'ਚ ਤਾਂ ਨਾ ਲਾਓ ਕਿਉਂਕਿ ਉਹ ਟੈਕਸਚਰ ਜਿਹੜਾ ਨਾ ਉਹ ਇਨਹੈਂਸ ਹੋ ਜਾਂਦਾ ਅੱਜ ਕੱਲ੍ਹ ਮੇਰੀ ਚਿੰਨ 'ਤੇ ਟੈਕਸਚਰ ਆ ਤੁਸੀਂ ਅਰਲੀਅਰ ਵੇਖਿਆ ਹੋਣਾ ਇੱਥੇ ਨਹੀਂ ਹਿਲਾ ਫੋਰ ਹੈਡ 'ਤੇ ਨਹੀਂ ਆ ਉੱਥੇ ਲਾ ਲੈਂਦੇ ਹਾਂ ਤਾਂ ਕਿ ਮੱਥਾ ਚਮਕ ਜਾਏ ਸਾਡਾ ਓਕੇ ਹੋ ਗਿਆ ਹੁਣ ਥੋੜ੍ਹਾ ਜਿਹਾ ਜਿਹੜਾ ਮੈਂ ਜਿਹਦੇ ਨਾਲ ਮੈਂ ਫਾਊਂਡੇਸ਼ਨ ਲਗਾਉਂਦੀ ਹਾਂ ਉਹਦੇ ਨਾਲ ਮੈਂ ਫਿਰ ਨਾ ਥੋੜ੍ਹਾ ਜਿਹਾ ਬਰੱਸ਼ ਮਾਰ ਦਿੰਦੀ ਹੁੰਦੀ ਹਾਂ ਤਾਂ ਕਿ ਹਾਈਲਾਈਟਰ ਮੇਰੀ ਸਕਿਨ ਦੇ ਅੰਦਰ ਵੱਸ ਜਾਏ ਅਤੇ ਲੋਕਾਂ ਨੂੰ ਲੱਗੇ ਕਿ ਮੇਰੀ ਸਕਿਨ ਨਹੀਂ ਗਲੋਇੰਗ ਆ ਕਿਉਂਕਿ ਦੁਨੀਆ ਨੂੰ ਦੱਸਣਾ ਕਿ ਤੁਹਾਡੀ ਸਕਿਨ ਗਲੋਇੰਗ ਆ ਬਹੁਤ ਜ਼ਰੂਰੀ ਆ ਹੁਣ ਜਿਹੜਾ ਆਖਰੀ ਸਟੈਪ ਆ ਜਿਹੜਾ ਮੈਨੂੰ ਲੱਗਦਾ ਆ ਅਤੇ ਤੁਹਾਨੂੰ ਵੀ ਲੱਗਣਾ ਚਾਹੀਦਾ ਕਿਉਂਕਿ ਉਹਦੇ ਨਾਲ ਫਿਰ ਤੁਹਾਡਾ ਮੇਕਅਪ ਲੌਂਗ ਲਾਸਟਿੰਗ ਹੁੰਦਾ ਉਹ ਆ ਸੈਟਿੰਗ ਸਪਰੇ ਮੈਨੂੰ ਮੇਬਲਿਨ ਦੀ ਲਾਸਟਿੰਗ ਫਿਕਸ ਯੂਜ਼ ਕਰਨਾ ਚੰਗਾ ਕੰਮ ਲੱਗਦਾ ਆ ਕਿਉਂਕਿ ਅਫੋਰਡੇਬਲ ਆ ਜਿੰਨੀ ਮਰਜ਼ੀ ਲਾਈ ਜਾਓ ਅਤੇ ਇਹਦੇ ਨਾਲ ਫਿਨਿਸ਼ ਵੀ ਚੰਗੀ ਆਉਂਦੀ ਆ ਕਈ ਸਪਰੇਜ਼ ਆ ਜਿਹੜੀ ਤੁਹਾਡੇ ਫੇਸ ਨੂੰ ਓਇਲੀ ਜਿਹਾ ਕਰ ਦਿੰਦੀਆਂ ਕਈ ਆ ਜਿਹੜੀਆਂ ਬਹੁਤ ਡਰਾਈ ਕਰ ਦਿੰਦੀਆਂ ਪਰ ਜੇ ਤੁਹਾਡੀ ਸਕਿਨ ਦਾ ਕੰਸਰਨ ਆ ਕਿ ਤੁਹਾਡੀ ਬਹੁਤ ਜ਼ਿਆਦਾ ਓਇਲੀ ਆ ਤਾਂ ਤੁਸੀਂ ਯੂਜ਼ ਕਰ ਸਕਦੇ ਆ ਪਰ ਇਹ ਸਾਰਿਆਂ ਲਈ ਚੰਗੀ ਆ ਸੋ ਇਹਨੂੰ ਮੈਂ ਲਗਾਵਾਂਗੀ ਜਨਰਸਲੀ ਪਰ ਮੇਕ ਸ਼ੋਰ ਕਰੋ ਕਿ ਨਾ ਥੋੜ੍ਹੀ ਦੂਰ ਰੱਖੋ ਜੇ ਜ਼ਿਆਦਾ ਨੇੜੇ ਰੱਖੋਗੇ ਨਾ ਮੇਕਅਪ ਵਹਿ ਵੀ ਜਾਣਾ ਤੁਹਾਡਾ ਇਸ ਕੰਮ ਤੋਂ ਅਗਲੀ ਵਾਰੀ ਇੰਤਜ਼ਾਰ ਕਰਨ ਦੀ ਕਿ ਤੁਹਾਡਾ ਇਹ ਡਰਾਈ ਹੋ ਜਾਏ ਜੋ ਮੇਰੇ ਤੋਂ ਨਹੀਂ ਹੁੰਦਾ ਤਾਂ ਮੈਂ ਪੱਖਾ ਚੱਲ ਲਾਂਗੀ ਹੁਣ ਇਹ ਮੇਕਅਪ ਦਾ ਮਜ਼ਬੂਤ ਜੋੜ ਬਣ ਚੁੱਕਿਆ ਹੁਣ ਪਾਓ ਗਹਿਣੇ ਗੱਟੇ ਜਿਹੜੇ ਵੀ ਤੁਹਾਨੂੰ ਚੰਗੇ ਲੱਗਦੇ ਹੇਅਰ ਸਟਾਈਲ ਕਰ ਸਕਦੇ ਹਾਂ ਸੋ ਮੈਂ ਕੋਈ ਨੰਨਾ ਜਿਹਾ ਹੇਅਰ ਸਟਾਈਲ ਕਰਨ ਵਾਲੀ ਹਾਂ ਉਹਨੂੰ ਵੀ ਮੈਂ ਰਿਕਾਰਡ ਕਰ ਲਾਂਗੀ ਅਲੱਗ ਲਈ ਸੋ ਯੈਸ ਆਈ ਵਿਲ ਬੀ ਬੈਕ ਵਿਦ ਹੇਅਰ ਸਟਾਈਲ ਚੰਗਾ ਦੋਸਤੋ ਵਾਪਸ ਆ ਚੁੱਕੀ ਹਾਂ ਮੈਂ ਥੋੜ੍ਹਾ ਜਿਹਾ ਹੇਅਰ ਸਟਾਈਲ ਬਣਾਇਆ ਇਸ ਇਹਨੂੰ ਮੈਂ ਵੈਸੇ ਸ਼ੂਟ ਕੀਤਾ ਆ ਮੇ ਵੀ ਤੁਸੀਂ ਆਲਰੇਡੀ ਵੇਖ ਲਿਆ ਹੋਊਗਾ ਨਹੀਂ ਐਕਚੁਲੀ ਮੇਕਅਪ ਵੀਡੀਓ ਪਹਿਲਾਂ ਵੇਖੋਗੇ ਸੋ ਯਾ ਆ ਜੂਗੀ ਬਹੁਤ ਆਸਾਨ ਆ ਤੁਸੀਂ ਵੇਖ ਕੇ ਕਹਿਣਾ ਉਤਰੀ ਇੰਨਾ ਆਸਾਨ ਇਹਨੂੰ ਸ਼ੂਟ ਕਰਨ ਦੀ ਕੀ ਲੋੜ ਹੀ ਇਹ ਤਾਂ ਭਾਵੇਂ ਸ਼ੂਟ ਹੀ ਨਾ ਕਰਦੇ ਇੰਨਾ ਆਸਾਨ ਸੋ ਯੈਸ ਮੈਂ ਪਾਊਂਗੀ ਥੋੜ੍ਹੇ ਜਿਹੇ ਗਹਿਣੇ ਤਾਂ ਕਿ ਇਹ ਵੀਡੀਓ ਮੇਰੀ ਥੋੜ੍ਹੀ ਲੁੱਕ ਇੰਡੀਅਨ ਹੋ ਜਾਵੇ ਬਿਨਾਂ ਗਹਿਣਿਆਂ ਤੋਂ ਹੁੰਦੀ ਨਹੀਂ ਔਰ ਮੈਂ ਸੂਟ ਵੀ ਨਹੀਂ ਪਾਇਆ ਕਿਉਂਕਿ ਸੂਟ ਕੱਢਣਾ ਵੀ ਇੱਕ ਐਫਰਟ ਹੀ ਲੱਗਦਾ ਆ ਸੂਟਾਂ ਨੂੰ ਸੰਦੂਕ 'ਚ ਪਾ ਕੇ ਅਸੀਂ ਲਖੋ ਦਿੱਤਾ ਆ ਇਹ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਗਈ ਆ ਇਹਦੇ 'ਚ ਮੈਂ ਇੱਕ ਬ੍ਰੇਕ ਵੀ ਲੈ ਲਈ ਆ ਪਤਾ ਨਹੀਂ ਕਿੰਨੇ ਮਿੰਟਾਂ ਦੀ ਬਣੂਗੀ ਕਿੰਨੇ ਮਿੰਟਾਂ ਦੀ ਅਪਲੋਡ ਕੀਤੀ ਜਾਊਗੀ ਹਜੇ ਕੁਝ ਪਤਾ ਨਹੀਂ ਆ ਦੋਸਤੋ ਸੋ ਇਸ ਤਰ੍ਹਾਂ ਹੋ ਗਿਆ ਸਾਡਾ ਮੇਕਅਪ ਤਿਆਰ ਹੁਣ ਅਸੀਂ ਲੈ ਲਾਂਗੇ ਆਪਣਾ ਪਿਆਰਾ ਲਾਲ ਦੁਪੱਟਾ ਲਾਲ ਦੁਪੱਟੇ ਵਾਲੀ ਤੇਰਾ ਨਾਮ ਤੋਂ ਪਤਾ ਐਕਚੁਲੀ ਮੈਨੂੰ ਰੈੱਡ ਕਲਰ ਬਹੁਤ ਜ਼ਿਆਦਾ ਪਸੰਦ ਆ ਐਂਡ ਕਦੀ ਵੀ ਮੇਰੇ ਕੋਲ ਰੈੱਡ ਕਲਰ ਇਨਫ ਨਹੀਂ ਹੋਇਆ ਔਰ ਰੀਸੈਂਟਲੀ ਇੱਕ ਬਹੁਤ ਸੋਹਣਾ ਮੈਂ ਰੈੱਡ ਫੈਬਰਿਕ ਲੈ ਕੇ ਆਈ ਹਾਂ ਮੇਰੇ ਰੈੱਡ ਆਊਟਫਿਟ ਬਣਾਉਣ ਲਈ ਹੋਪਫੁੱਲੀ ਉਹ ਮੈਂ ਜਲਦੀ ਸ਼ੁਰੂ ਕਰ ਲਾਂਗੀ ਬਹੁਤ ਜ਼ਿਆਦਾ ਮੈਂ ਉਲਝੀ ਰਹਿੰਦੀ ਹਾਂ ਮੇਰੀਆਂ ਰੋਜ਼ਾਨਾ ਦੀਆਂ ਚੀਜ਼ਾਂ 'ਚ ਬਹੁਤ ਕੋਸ਼ਿਸ਼ ਕਰਦੀ ਹਾਂ ਬਹੁਤ ਜਗ੍ਹਾ ਹੱਥ ਮਾਰਨ ਦੀ ਸੋ ਯਾ ਉਹ ਮੈਨੂੰ ਕਾਫੀ ਜ਼ਿਆਦਾ ਪ੍ਰਿਟੀ ਲੱਗੂਗਾ ਪਤਾ ਨਹੀਂ ਮੈਂ ਕਦੋਂ ਬਣਾਉਂਗੀ ਸੋ ਯਾ ਇਸ ਤਰ੍ਹਾਂ ਸਾਡੀ ਲੁੱਕ ਟਰਨ ਆਊਟ ਹੋਈ ਆ ਮੈਨੂੰ ਕਾਫੀ ਜ਼ਿਆਦਾ ਪਿਆਰੀ ਲੱਗਣ ਦੀ ਆ ਕਿਉਂਕਿ ਚਿਹਰਾ ਕਾਫੀ ਗਲੋਈ ਆ
एंड स्मोकी आई है जिहड़ी बहुत ज़्यादा इंटेंस भी नहीं है पर इस ना काफ़ी ज़्यादा चंगी जा रही है। और दूजे गल है कि यह जिहड़ी लुक आ यूनिवर्सल आ, एक कई सारे आउटफिट्स ना जा सकती है, जरूरी नहीं कि अगर तुम ला ही पाओ। सो मैं कुछ इदा ही क्रिएट करना चाहती ही जरा अं बहुत सारिया चीज़ा ना कर पाइए। मैंने लगता है कि मैं कामयाब हुई हूँ बहुत ज़्यादा आसान लुक करने लिए। एंड अगर तुम्हें मेरी ये वीडियो चंगी लगी है तो प्लीज़ मेरे चैनल में सबसक्राइब करो, इस वीडियो में लाइक करो एंड कमेंट करो कि तुम्हें वीडियो किदा की लगी। अगर तुम पंजाबी से कोई खास होर वीडियो वेखना चाहते हो तो वह भी कमेंट बार से छड़ सकते हैं। जो मैं तुम्हें प्यारी लगी हाँ तो मेरे सोशल मीडिया से मैं फॉलो कर सकते हैं, सारे सोशल मीडिया के लिंक्स डिस्क्रिप्शन बॉक्स से आ। तो मैं मिलांगी नवी वीडियो से, तद तक अपना ख्याल रखियो और बिल्कुल मत भूलो दोस्तों तुम बहुत ज़्यादा ब्यूटीफुल आ जिदा के भी हाँ, एंड तुम इस जिंदगी कुछ भी कर सकते हैं, बस तुम्हें करना की आ सोचना आ तो कम करना है, दैट्स इट। उस तो बिना कुछ नहीं आ, कोई भी इदा की चीज़ नहीं आ दुनिया के जी असं लोग नहीं कर सकते, दैट्स इट। आई लव यू गाइस सो मच, बाय।